धर्म प्रेमी बंधु इतनी गर्मी में आप संकीर्तन में बैठे हुए हो, वास्तविक रूप से देखा जाए तो यही तप है। कोई हिमालय में बैठ के ही तप नहीं होता। जो भगवान के लिए गर्मी सर्दी सहन करना ही बहुत बड़ा आराधना है, बहुत बड़ा तप है। डूंगी डूंगी नदिया ते ठंडा ठंडा पानी अर जीव डूंगी डूंगी नदिया ठंडा ठंडा पानी उदे च रुड़दा जा रहा, उसकी बांह पकड़ने वाला कोई भी नहीं। रिश्ते नाते सावे पर कोई फरोलिया दिखे ते कोई कुसा दा नहीं। डूंगी डूंगी नदिया ते ठंडा ठंडा पानी डूंगी डूंगी नदिया ते ठंडा ठंडा पानी ओदे विच रुड़दी मैं जा सहेलियो ओदे विच रुड़दी मैं जा एक अमीर है ते एक गरीब है, एक शहर उठी दा ते एक ग्रां है।
एक ने दो दो कोठियां बनाई दियां, बड़े प्लाट खरीदे। जेड़ा ग्रां रहंदा ओदे कोठे दे उपर उए बरगे राती सारा टब्बर बार सौंदा, कोठा पता नहीं कुल्ले डिगी पौना। पर शहरां लई ख्याल नहीं आवदा। जेड़ा मेरा भरा गरीब है ओदा कोठा टुटे दा, इसी भी कुदे एक एक कमरा लेंटर बनाई दे। जेड़ा ग्रां च रौंदा ओदी कुड़ी दा ब्याह जुड़े दा, लोकें कोल बेचारा खज्जल होआ दुआरे पैसे मंगा। उसी कोई पैसा नहीं, पर अपने भरा को मंगन जाता, सके भरा की पे उत्थे कोई उम्मीद ही नहीं। जे कोई पुछे सके भरा आया बिचा कोई फरोली दिखे दे कख भी नहीं। बंधु परमात्मा बड़ी बड़ी तुसें बड़ी बड़ी तुंदी वृद्धि कर तरक्की दे, लेकिन कोई तुंदा गरीब भरा गरीब भैन हो उदा ख्याल कर। कंडे ते खड़ोते मेरे भैन भरा हाथ उठाइए।
जी महाराज ने रिशपाल जी की आख्या। रिशपाल जी मिगी तुंदी वजह कन्नै बड़ियां गल्लां खवाने पौंदियां, ना तुस कम करदे ना कोई काज करदे। आखदा महाराज जिल्लै मी कोई सनांदा ना तेरा शास्त्री उस जगह बैठे दा, पता नहीं की होई जांदा, रौन नहीं होंदी, दिल आखदा छड कम काज, दिल पई जांदा काला। ओश आउंदी कुत्थै जिल्लै शास्त्री जी तुंदे लागे पुज्जियां। शास्त्री महाराज ने आखिया रिशपाल जी मी तुसें मूंगफली दी रेड़ी खोली देना, मूंगफली बेचा कर। रिशपाल जी लेइए जम्मू पुरानी मंडी, मूंगफली पवाई दी, आखा दे महीना पर मूंगफली बेचियो फिर शाह दे पैसे वापस देने। उन रिशपाल मूंगफली बेचना शुरू होया, महीना होया ते शास्त्री महाराज ने आखिया रिशपाल जी पैसे दियो शाह दे पैसे भेजने। रिशपाल ने शास्त्री महाराज अगे 30-35 रुपये अगे रखी हुई। शास्त्री महाराज ने आखिया 2000 रुपया ओहदा देना ते तू 30-35 रुपये रखा, बाकी पैसे कुत्थे ने? आखा मारे बाकी पैसे नहीं है। शास्त्री महाराज आखा दे मूंगफली सारी बेची उड़ी ते पैसे नहीं। आखा दे महाराज जेल्लै मूंगफली बेचन लगा ना लोकें इ'यां चुकी चुकियै मूंगफली खाई, मी आखना मूंगफली की चुका दे? उन्हें आखना तेरा शास्त्री स्टेजा पर बौंदा जोदियां तू गल्लां करना, जोदा नां तू लैना, तू हर वेले शास्त्री शास्त्री करना। ओ शास्त्री जिन्ना फरूट चढ़े दा होंदा छंड दियां छंडा मारी दिंदा, पैसे दियां मुट्ठें ही छंडा मारी दिंदा, तू सानू मूंगफली खाने कोला ठाकना। मारे मी कुसे नहीं था, कुहा कोला पैसे मंगे पैसे दियो? आखा तेरा शास्त्री लोकें इन्नी कथा इन्ने सप्ताह इन्ने कीर्तन सनांदा, तेरा शास्त्री लोकें कोला पैसे लैंदा? मारे मी शर्माइए, मेरा शास्त्री पैसे नहीं लैंदा ते मी लोकें कोला कियां मंगदा? इसलिए इहे 30-35 रुपए गै बने नी महाराज। शास्त्री महाराज ने आखिया तुम भी मेरे अगर लेखा इं नखटू मैं, लेकिन शास्त्री महाराज अवतारी कृष्ण जी बंदे बड़े बड़े भक्त होए शास्त्री महाराज, उंदे कन्ने कोई नहीं गया, गया कौन? रिशपाल गया। परमात्मा ने कदे यादा नहीं पूछिया किसा, बाकी रही है वो रिशपाल जेड़ा वो तरी। जदों तक शास्त्री महाराज की समाधि रहो अदू तक रिशपाल की समाधि भी रहो, ते लोकी आनी है मत्था टेकना रिशपाल की समाधि।
मेरे मां प्यो खड़ोते दे कंडे उपर उन्हें भी मेरी बाणी पगड़ी मजबूर ने बुढ़ापा लगी रे अपना अपनी सामपन उन्दा ते मेरी बात कौन फड़े मां प्यो कोई भगवान खोड़े ने जेड़े मेरी बाप पगड़ी लेंदे बेचारे इया दूरा दिखदे रे रोंदे रे पर उंदी कोई पेश नहीं गे ते बाप ने फड़ी कंडे ते खड़ोते मेरे मात पिता चौंपा माता ने उन्हें भी कुछ ही पगाना नहीं हो समझिया अपने गला करने लाए जेड़ा दुखी आया ही उसी अपने गला करने लाए इसलिए उबी मार साढ़े कुल दो अंबन है एक अंब दाग लगे रहा थे एक बिल्कुल साफ उन साढ़े सामने दो जाल पाए हैं एक साड़ अपने दे एक गुआंडी है अस दागी कुसी देख गए ते साफ कुसी देख गए दागी अंब देना अस कुसी जेड़ा बगाना हो पर जेड़ा साफ होगा अपने पुत्र ही देना इसलिए अस फेल हुई है ना मां बनी सके ना प्यो बनी सके सोने बिचरेंदी मेरी चौंपा माता सोने बिचरेंदी मेरी चौंपा माता ओने फड़ लिए मेरी बात सहेलियों ओने फड़ लिए मेरी बात हरि बोल Thank you.
जैडी होगी शिकायत की थी कि महाराज स्कूल नहीं आता सता सुना
ਡੈਡੀ ਉਹ ਛਾਪਾ ਮਾਰਨ ਤਾਂ ਆਇਆ ਹੈ। ਜਿਲੇ ਛਾਪਾ ਮਾਰਨ ਤਾਂ ਆਏ, ਜਿਲੇ ਦੇਖੇ ਸਕੂਲਾਂ ਦੇ ਵਿੱਚ ਸ਼ਾਸੀ ਮਾਰਾ ਹੈ, ਉਹਨੇ ਹੀ ਪੜਾ ਦੇ ਬੱਚੇ ਮਾਸਟਰ ਆਖਣਾ ਹੀ ਮਾਰਾ ਅੱਜ ਆਈਏ ਦਾ, ਪਰ ਸਪਤਾਹ ਬੈਠੇ ਦਾ ਇਹਨੇ ਜਾਣਾ ਜ਼ਰੂਰ ਹੈ। ਜੈਡੀ ਉਹ ਆਖਦਾ ਅੱਛਾ ਡੇਢ ਘੰਟੇ ਬਾਅਦ ਮੁੜੀ ਆਇਆ, ਜਿਲੇ ਦੇਖਿਆ ਮੁੜੀਏ ਬੱਚੇ ਪੜਾ, ਉਹਨੇ ਪੁੱਛਿਆ ਸਰਦਾਰ ਕਿੱਥੇ ਬੈਠੇ ਦਾ ਇਹ ਤਵੀ ਪਾਰ। ਜਿਲੇ ਸਰਦਾਰ ਦੀ ਜਗ੍ਹਾ ਗਏ, ਦੇਖਿਆ ਲੋਕ ਸਰਦਾਰ ਸੁਣਾ ਦੇ ਸਟੇਜਾਂ ਪਰ ਬੈਠੇ, ਜੈਡੀ ਉਹਨੇ ਆਖਿਆ ਅਸੀਂ ਜੀਪ ਲਈ ਆਇਆ ਤੇ ਕੁਦਰੇ ਆਇਆ, ਮੁੜੀਏ ਸਕੂਲਾਂ ਚ ਗਏ ਤੇ ਜਿਲੇ ਦੇਖਿਆ ਬੱਚੇ ਹੀ ਪੜ੍ਹਾ ਦੇ, ਮੁੜੀਏ ਸਪਤਾਹ ਚ ਆਏ ਤੇ ਦੇਖਿਆ ਸਪਤਾਹ ਸੁਣਾ ਦੇ। ਜੈਡੀ ਉਹਨੇ ਆਖਿਆ ਇਹ ਬੰਦਾ ਸਕੂਲ ਆਵੇ ਜਾਂ ਨਹੀਂ ਆਵੇ ਇਹਦੇ ਘਰ ਜਿਹੜੀ ਤਨਖਾਹ ਭੇਜੀ। ਪਰ ਸ਼ਾਸਤਰੀ ਮਹਾਰਾਜ ਨੇ ਉਸੇ ਦਿਨ ਨੌਕਰੀ ਛੱਡੀ। ਜੈਡੀ ਉਹ ਆਖਾ ਦੇ ਮਹਾਰਾਜ ਅਸ ਤੁਸੀਂ ਤੰਗ ਥੋੜੇ ਕਰਾ ਦੇ ਆ, ਖਾਲੀ ਤਨਖਾਹ ਲੈਣੀ ਤੁਸੀਂ ਸਕੂਲ ਆਓ ਨਹੀਂ ਆਓ। ਸ਼ਾਸਤਰੀ ਮਹਾਰਾਜ ਨੇ ਆਖਿਆ ਜੇ ਮੈਂ ਬੱਚੇ ਵੀ ਨਹੀਂ ਪੜਾਣੇ ਤੇ ਮੈਂ ਤਨਖਾਹ ਕੀ ਲੈਣੀ। ਆਖਿਆ ਜੇ ਤੁਹਾਡਾ ਕੋਈ ਭਰਾ ਆਇਆ ਉਸੀ ਦੇ ਯੂਡੋ ਨੌਕਰੀ। ਸ਼ਾਸਤਰੀ ਮਹਾਰਾਜ ਨੇ ਆਖਿਆ ਆਪਣੀ ਘਰਾਲੀ ਦੀ ਨੌਕਰੀ ਦੇ ਯੂਡੋ। ਉਹਨੇ ਆਖਿਆ ਬੰਦੂਓ ਚਮੈਰੇ ਦੀ ਕੁੜੀ ਹੀ ਉਸੀ ਨੌਕਰੀ ਦਿੱਤੀ, ਬੜੀ ਗਰੀਬ ਹੀ, ਪੰਜ ਸੱਤ ਭੈਣਾਂ ਆਈਆਂ ਭਰਾ ਨਿਆ ਕੋਈ। ਸ਼ਾਸਤਰੀ ਨੇ ਆਖਿਆ ਕੁੜੀਏ ਨੌਕਰੀ ਕਰਿਆ ਤੇ ਆਪਣੀਆਂ ਭੈਣਾਂ ਵਿਆਹਿਆ ਸਾਰੀਆਂ। ਇੱਕ ਦਿਨ ਆਦੀ ਸ਼ਾਸਤਰੀ ਮਹਾਰਾਜ ਗਏ, ਆਦੀ ਵੀਰ ਜੀ ਮੇਰੇ ਮਾਸਟਰ ਮਾਸਟਰਿਆਣੀ ਆਦੀ, ਉਹ ਆਦੇ ਜਿਹੜੇ ਸ਼ਾਸਤਰੀ ਨੇ ਤੁਸੀਂ ਨੌਕਰੀ ਦਿੱਤੀ ਸਾਨੂੰ ਵੀ ਕੁਦੇ ਮਲਾਈ ਹੋਈ, ਅਸ ਉਹਦੇ ਸਪਤਾਹ ਸੁਣਨ ਜਾਂਦੇ ਹਾਂ ਉਹਦਾ ਲਾਗੇ ਨਹੀਂ ਪੁੱਜਣ ਹੁੰਦਾ, ਇੰਨੀ ਦੁਨੀਆ ਹੁੰਦੀ, ਕੁਦੇ ਸਾਨੂੰ ਵੀ ਦਰਸ਼ਨ ਕਰਾਈ ਹੋਈ। ਆਖਾ ਦੀ ਵੀਰ ਜੀ ਆਓਗੇ ਮੇਰੇ ਸਕੂਲ ਜਾਂ ਨਹੀਂ ਆਓਗੇ? ਸ਼ਾਸਤਰੀ ਮਹਾਰਾਜ ਨੇ ਆਖਿਆ ਜ਼ਰੂਰ ਆਊਗਾ। ਫਿਰ ਸ਼ਾਸਤਰੀ ਮਹਾਰਾਜ ਉਹਦੇ ਸਕੂਲ ਗਏ ਬੰਦੇ। ਫਿਰ ਆਪੂ ਦੱਸੋ ਸ਼ਾਸਤਰੀ ਮਹਾਰਾਜ ਬਾਂਹ ਫੜਦੇ ਜਾਂ ਨਹੀਂ ਫੜਦੇ? ਜਦੋਂ ਕੋਈ ਬਾਂਹ ਨਹੀਂ ਫੜਦਾ ਉਹਦਾ ਸ਼ਾਸਤਰੀ ਉਹਦੀ ਬਾਂਹ ਫੜਦਾ ਹਾ, ਇਸ ਲਈ ਸ਼ਾਸਤਰੀ ਦੇ ਲੋਕ ਭਜਨ ਗਾਉਂਦੇ। ਮਹੀਨੇ ਮਹੀਨੇ ਮੇਲਾ ਸ਼ਾਸਤਰੀ ਦੀ ਸਮਾਧੀ ਦੇ ਉੱਪਰ ਕੇ ਲੱਗਾ, ਗਰੀਬ ਕੋਲਾ ਗਰੀਬ ਬੰਦੇ ਦੀ ਸ਼ਾਸਤਰੀ ਜੀ ਨੇ ਬਾਹ ਫੜੀ। ਸੁਣਨੇ ਵਿੱਚ ਰਹਿੰਦਾ ਮੇਰਾ ਸ਼ਾਸਤਰੀ ਦੁਆਰ ਕਾ, ਜਨਾ
ਪਰਿਵਾਰ ਸਭ ਹੱਥ ਉੱਪਰ ਉਠਾ ਦਾ ਨਾਨਕ ਦੇਵ ਜੀ ਕੀ ਉਹਦੇ ਪਿਤਾ ਜੀ ਨੇ ਇੱਕ ਵਾਰੀ 20 ਰੁਪਏ ਦਿੱਤੇ ਖਰਾ ਸੌਦਾ ਕਰਨ ਲਈ ਤਾਂ ਮਾਤਮੇ ਕੀ ਭੁੱਖ ਲੱਗੀ ਸੀ 20 ਰੁਪਏ ਕੰਨੇ ਲੰਗਰ ਲਵਾਈਆ ਆਏ ਕੋਲਾ 600 ਸਾਲ ਪਹਿਲੇ ਦੀ ਗੱਲ ਹੈ ਉਸ ਵੇਲੇ 20 ਰੁਪਏ ਦਾ ਮੁੱਲ ਕਿੰਨਾ ਹੋਊਗਾ ਸੋਚੋ ਜਰਾ ਅਰੇ ਘੱਟ ਵੀ ਲਾਓ 20 ਲੱਖ ਦੇ ਹੋਣਾ ਇਕੜੇ ਜ਼ਮਾਨੇ ਜਿਲਾਏ ਘਰ ਤੇ ਪਿਤਾ ਜੀ ਨੇ ਪੁੱਛਿਆ ਨਾਨਕ ਜੀ ਤੁਸੀਂ 20 ਰੁਪਏ ਦਿੱਤੇ ਹੈ ਖਰਾ ਸੌਦਾ ਕਰਨੇ ਤਾਂ ਆਦੇ ਪਿਤਾ ਜੀ ਖਰਾ ਸੌਦਾ ਕੀਤਾ ਮਾਤਮੇ ਕੀ ਭੁੱਖ ਲੱਗੀ ਸੀ ਉਹਨੇ ਮਾਤਮੇ ਕੀ ਰੋਟੀ ਖਿਲਾਈ ਆਇਆ ਲੰਗਰ ਲਵਾਈ ਆਇਆ ਹੇ ਪਿਤਾ ਜੀ ਹੁਣ ਸੁਣਾਓ ਹਾਂ ਤੁਸ ਖਰਾ ਸੌਦਾ ਹੋਇਆ ਜਾਂ ਨਹੀਂ ਨਾਨਕ ਜੀ ਦੇ ਪਿਤਾ ਉਹਨੇ ਸੌਦਾ ਇਹ ਪਸੰਦ ਨਹੀਂ ਆਇਆ ਨਾਨਕ ਜੀ ਕੀ ਮਾਰਿਆ ਤੇ ਘਰਾ ਬਾਹਰ ਕੱਢਿਆ ਉਹਦੀ ਇੱਕ ਜਿਹੜੀ ਭੈਣ ਸੀ ਜਿਹਦਾ ਨਾਂ ਨਾਨਕੀ ਸੀ ਉਹ ਮਾਮੇ ਦੇ ਘਰ ਗਈ ਲੇਕਿਨ ਆਦੇ ਜੇ ਇਰਖ ਸੱਚਾ ਹੋਇਆ ਤੇ ਬੰਦੇ ਹੀ ਅਹਿਸਾਸ ਜ਼ਰੂਰ ਹੁੰਦਾ ਤੇ ਅਹਿਸਾਸ ਹੋਣ ਲੱਗਾ ਨਾਨਕੀ ਕਾਲੀ ਪਈਏ ਦੀ ਆਖਾ ਦੀ ਮੈਂ ਘਰ ਜਾਣਾ ਆਪਣਾ ਸਾਰੇ ਆਖਾ ਦੇ ਕੁੜੀਏ ਤੁਸੀਂ ਕੀ ਹੋਈ ਆ ਹੁਣ ਤੇ ਸ਼ਾਂਤ ਸੀ ਹੁਣ ਕੀ ਹੋਈ ਆਖਾ ਦੀ ਨਹੀਂ ਹੁਣ ਜਾਣਾ ਘਰ ਬੜੇ ਦਿਨ ਹੋਈ ਆ ਇਹਦੇ ਹੁਣ ਨਾਨਕ ਜੀ ਦੀ ਯਾਦ ਆਈ ਆ ਹੁਣ ਘਰ ਜਾਣਾ ਹੈ ਉਹ ਸਾਰੇ ਆਖਾ ਦੇ ਹਨੇਰਾ ਹੋਈ ਆ ਸਵੇਰੇ ਚਲੀ ਆਇਆ ਆਖਾ ਦੀ ਨਾ ਆਮੀ ਹੁਣੇ ਚਲੀ ਜਾਣਾ ਛੱਡਣ ਜਾਣਾ ਤੇ ਚਲੋ ਨਹੀਂ ਤੇ ਉਹਨੇ ਚਲੀ ਜਾਣਾ ਜਿਲੇ ਗਈ ਘਰ ਅੰਦਰ ਗਈ ਨਾਨਕ ਜੀ ਅੰਦਰ ਸਮਾਧੀਆਂ ਲਾਈਏ ਬੰਦੇ ਜਿਲੇ ਦਿਖੇ ਅੰਦਰ ਵੀ
ਤੇ ਗਈ ਖੇਤਰੇ ਚ ਭਾਈ ਖੇਤਰੇ ਚ ਸਮਾਧੀਆਂ ਲਾਉਂਦਾ ਜਿਲ੍ਹਾ ਦੇਖਿਆ ਖੇਤਰੇ ਵਿੱਚ ਵੀ ਸਾਰੇ ਕੀ ਪੁੱਛਾ ਦੀ ਹੈ ਨਾਨਕ ਕਿੱਥੇ ਸੁਣਾ ਦਾ ਕੋਈ ਵੀ ਨਹੀਂ ਹੈ ਤੇ ਨਾਨਕੀ ਰੋਆ ਦੀ ਮੱਲਿਆਂ ਨੇ ਸੁਣਾਇਆ ਕਿ ਤੇਰਾ ਨਾਨਕ ਤੇ ਛੋੜੀਏ ਚਲੀਏ ਘਰ ਨਾਨਕੀ ਰੋਆ ਦੀ ਹੈ ਸਾਰੇ ਲੋਕ ਰਾਣਕੀ ਦਾ ਰੋਣਾ ਦਿਖੀ ਆਖਾਂ ਦੇ ਨਾਨਕੀ ਰੋ ਨਹੀਂ ਥੋੜੇ ਦਿਨੇ ਬਾਅਦ ਰਕਸ਼ਾ ਬੰਧਨ ਹੈ ਰੱਖੜੀ ਹੈ ਤੇ ਤੇਰੇ ਭਰਾ ਨਾਨਕ ਨੇ ਆਈ ਜਾਣਾ ਉਹਨੇ ਤੂੰ ਵੀ ਮਿਲੀ ਆ ਤੋ ਬੰਧੂ ਅੱਜ ਰੱਖੜੀ ਦਾ ਦਿਨ ਆਉਣ ਵਾਲਾ ਹੈ ਕੱਲ ਰੱਖੜੀ ਹੈ ਤੇ ਅੱਜ ਨੀਂਦਰ ਨਹੀਂ ਪਵਾ ਦੀ ਇੱਕ ਵਾਰੀ ਅੱਸਾ ਦੀ ਇੱਕ ਵਾਰੀ ਰੋਆ ਅੱਸਾ ਦੀ ਕੀ ਕਿ ਕੱਲ ਮੇਰੇ ਵੀਰ ਨੇ ਆਈ ਜਾਣਾ ਤੇ ਰੋਆ ਦੀ ਕੀ ਜੇ ਨਹੀਂ ਆਇਆ ਤੇ ਫਿਰ ਵੀ ਕੀ ਕਰੀਏ ਭੈਣਾਂ ਵਾਲੀਆਂ ਆਪਣੇ ਆਪਣੇ ਭਰਾਏ ਕੀ ਰੱਖੜੀਆਂ ਪਾ ਦੀਆਂ ਨਾਨਕੀ ਇੱਕ ਚੱਕਰ ਗਲੀ ਦਾ ਲਾ ਦੀ ਇੱਕ ਕੋਠੇ ਪਰ ਚੜਾ ਦੀ ਸਾਰੇ ਕੀ ਪੁੱਛਾ ਦੀ ਮੇਰਾ ਵੀਰ ਤੈਨੇ ਨਾ ਕੁਛ ਨਾ ਦੇਖਿਆ ਹੇ ਕਾਗਾ ਤੁਸੀਂ ਉੱਡਦੇ ਰਹਿੰਦੇ ਹੋ ਮੇਰਾ ਵੀਰ ਨਾਨਕ ਲੱਭਗਣਾ ਤੇ ਜ਼ਰੂਰ ਸੁਣਾਇਓ ਤੁਹਾਡੀ ਭੈਣ ਨਾਨਕੀ ਬੜਾ ਯਾਦ ਕਰਾ ਰਹੀ ਹੈ ਮੈਂ ਡੂੰਡਾ ਤੂੰ ਮਿਲ ਜਾ ਕੋਠੇ ਉੱਤੋਂ ਉਡਕਾਵਾਂ ਕੋਠੇ ਉੱਤੋਂ
ਕੀਤਾ ਜੀ ਉਹ ਨਾਨਕ ਸਾਡੇ ਬੇੜੇ ਰੋਂਦਾ ਹਾ ਰੌਣਕ ਰੋਂਦੀ ਇਆਂ ਰੌਣਕ ਗੇ ਰੌਣਕ ਰੋਣੀ ਸਾਡੇ ਬੇੜੇ ਸਾਡੇ ਲੋਕ ਆਉਂਦੇ ਕਿੰਨੇ ਹੈ ਨਾਨਕ ਵੀ ਦਿਖਣੇ ਤਾਂ ਨਾਨਕ ਦੇ ਦਰਸ਼ਨ ਕਰਨੇ ਤਾਂ ਅੱਜ ਨਾਨਕ ਉੱਠੀ ਆ ਜਵਾੜ ਪਈ ਬੇੜੇ ਵਿੱਚ ਤੇ ਦਿਲਾਂ ਵਿੱਚ ਵੀ ਜਵਾੜ ਪਈ ਪਰ ਮੇਰਾ ਵੀਰ ਨਾਨਕ ਜਿੱਥੇ ਹੋਗਣਾ ਉਹਨੇ ਕੁਦੇ ਜੰਗਲ ਦੇ ਵਿੱਚ ਮੰਗਲ ਬਣਾਏ ਦਾ ਹੋਣਾ ਉਹ ਕੁਦੇ ਸਾਧੂਏ ਚ ਬੈਠੇ ਦਾ ਹੋਣਾ ਕੁਦੇ ਗੁਰੂਏ ਚ ਬੈਠੇ ਦਾ ਹੋਣਾ ਰਾਮ ਦਾ ਨਾਂ ਸੁਣਾ ਦਾ ਹੋਣਾ ਤੇ ਰਾਮ ਦਾ ਨਾਂ ਸੁਣਾ ਦਾ ਹੋਣਾ ਬੰਦੂ ਉਹ ਸੰਤੇ ਦੇ ਪੈਰ ਜਿੱਥੇ ਟਿਕੀ ਜਾਂਦੇ ਜੰਗਲ ਦੇ ਵਿੱਚ ਮੰਗਲ ਬਣੀ ਜਾਂਦਾ ਲੇਕਿਨ ਜਿੱਥੋਂ ਦਾ ਸੰਤੇ ਦੇ ਪੈਰ ਜਿਹੜੇ ਉੱਠੀ ਜਾਂਦੇ ਨਾ ਉੱਥੇ ਜਵਾੜਾ ਪਈ ਜਾਂਦੀਆਂ ਬੰਦੂ ਜੰਗਲ ਦੇ ਵਿੱਚ ਮੰਗਲ ਲਾਣਾ ਠੰਡ ਬੜੀ ਹੈ ਅਸਰ ਜਾਈਆਂ ਲਈ ਸੁੱਤੇ ਨੇ ਉਹ ਪਤਾ ਨੀ ਕਿੱਥੇ ਖੱਜਲ ਉਹਦਾ ਸੁੱਖ ਸਾਂਦ ਮਿਲਿਆ ਤੇ ਮੇਰੀ ਸਹਾਰਾ ਹੋਇਆ ਜੀਨਾ ਪੈਣਾ ਦੇ ਵੀਰ ਨਾ ਹੁੰਦੇ ਉਹਨਾਂ ਪੈਣਾ ਦੁੱਖ ਕੀ
ਜਿਹਨੇ ਭੈਣੇ ਦੇ ਭਰਾ ਨੀ ਹੁੰਦੇ ਮੁੜੇ ਵਾਲੇ ਕੰਮ ਵੀ ਉਹਨੇ ਆਪ ਕਰਨੇ ਪੈਂਦੇ। ਕੋਈ ਦਿਨ ਤਿਆਰ ਹੁੰਦਾ ਛੱਪੀ ਛੱਪੀਆਂ ਰੋਂਦੀਆਂ, ਸਾਲਾ ਕਦੇ ਭਰਾ ਭੈਣਾਂ ਸੱਚੇ ਮੁੱਚੇ ਭਰਾਏ ਕਹਿੰਦੇ ਬੜਾ ਪ੍ਰੇਮ ਕਰਦੀਆਂ, ਲੇਕਿਨ ਇਹ ਜਿਹੜੇ ਭਰਾ ਇਹਦੀ ਕੋਈ ਗਰੰਟੀ ਨਹੀਂ ਹੈ। ਇੱਕ ਰੱਖੜੀ ਦਾ ਦਿਨ ਹੁੰਦਾ, ਭੈਣ ਪਹਿਲੇ ਟੈਲੀਫੋਨ ਕਰੀ ਪੁੱਛ ਲੈਂਦੀ ਵੀਰ ਜੀ ਰੱਖੜੀ ਪਵਾਉਣ ਤੁਸੀਂ ਆਉਣਾ ਜਾਂ ਨਹੀਂ ਆਉਣਾ, ਭਰਾ ਦਾ ਤੂੰ ਆਈ ਆ ਸੱਤੇ ਸਵੇਲੇ ਘਰਾਂ ਦਾ ਕੰਮ ਪੂਰਾ ਫਿੱਟ ਕਰੀਏ ਤੇ ਜਲਦੀ ਪੁੱਜੀ ਜਾਂਦੀ ਹੈ। ਸੁੱਚਾ ਮੂੰਹ ਪਾਣੀਆਂ ਦਾ ਘੁੱਟ ਵੀ ਨਹੀਂ ਪੀਤਾ ਕਿ ਆਪਣੇ ਭਰਾ ਕੀ ਰੱਖੜੀ ਪਾਣੀ, ਹੁਣ ਰੱਖੜੀ ਪਾਈ ਹੈ ਭਰਾ ਕੀ ਤੇ ਭਰਾ ਪੁੱਛਾ ਦਾ ਆਪਣੀ ਘਰਾਲੀ ਇਹ ਕੁੜੀ ਆਈ ਨਹੀਂ ਸੀ ਕਿੰਨੇ ਪੈਸੇ ਦੇ ਤੇ ਜੇ ਸਮਝਦਾਰ ਹੋ ਤੇ ਆਖਾ ਦੀ ਡੇਢ ਰੁਪਇਆ 500 ਤੇ ਜੇ ਸਮਝਦਾਰ ਨਹੀਂ ਹੋ ਤੇ ਆਖਾ ਰੁਪਇਆ 200 ਦੇ ਅੱਗੇ ਜੇ ਭਰਾ ਸਮਝਦਾਰ ਹੋ ਤੇ ਘਰਵਾਲੀ ਨੇ 200 ਆਖਿਆ ਤੇ ਖਰੇ 400 ਦੇ ਭਰਾ ਨੇ ਰੁਪਇਆ ਦਿੱਤਾ 200 100 ਰੁਪਇਆ ਉਹਦਾ ਵਿਚਾਰੀ ਦਾ ਕਿਰਾਇਆ ਲੱਗੀ ਆ ਤੇ 150 ਰੁਪਇਆ ਕਿਲੋ ਬਰਫੀ ਆ ਬਣੀ ਆ 250 ਤੇ 100 ਰੁਪਏ ਦੀਆਂ ਰੱਖੜੀਆਂ ਧਾਗੇ ਤੇ ਅੱਜ ਕੱਲ੍ਹ ਕੋਈ ਬਰਫੀ ਦੇ ਖਾਂਦਾ ਨਹੀਂ ਦਿਨ ਤਿਉਹਾਰ ਅਵਰਾਹ ਦੇ ਖਰਾਬ ਹੁੰਦੀ ਹੈ ਇਸ ਲਈ ਡਰਾਈ ਫਰੂਟ ਦਾ ਡੱਬਾ ਰੁਪਇਆ ਲੱਗੀ ਆ 500 ਤੇ ਭਰਾ ਨੇ ਫੜਕਾਇਆ 200 ਗੱਲ ਪੈਸੇ ਦੀ ਨਹੀਂ ਗੱਲ ਪ੍ਰੇਮ ਦੀ ਹੈ। ਲੇਕਿਨ ਕਈ ਭੈਣਾਂ ਵੀ ਐਸੀਆਂ ਹੁੰਦੀਆਂ ਨਾ ਕੈਸੀਆਂ ਹੁੰਦੀਆਂ ਜੋ ਦੇ ਭਰਾ ਦੀ ਵੱਡੀ ਕੋਠੀ ਹੋਏ ਨਾ ਰਾਤੀ ਸਟੇ ਉਹਦੇ ਘਰ ਕੇ ਕਰਦੀਆਂ ਜਿਹੜਾ ਮਕਾਨ ਕੋਠਾ ਕੱਚਾ ਉਸੀ ਆ ਰਹੀ ਆ ਤੂੰ ਇੱਥੇ ਆਣੀਆਂ ਕੇ ਪਵਾਈ ਆ ਜਿਹੜਾ ਗਰੀਬ ਹੈ ਨਾ ਉਹਦੇ ਕਨੇ ਸਮਾਂ ਮਤਾ ਕਰਨਾ ਉਸੀ ਮਹਿਸੂਸ ਨਹੀਂ ਹੋਇਆ ਮੇਰੇ ਪੀਰ ਨੂੰ ਹੋ ਭੈਣ ਤੇਰੀ ਤੋਂ ਕੜੀਆਂ ਵੀ ਨਾ ਜੀਵੇ ਆਖਾ ਦੇ ਜਿੰਨੀ ਅੱਗ ਸੇਕੀ ਲੈ ਗਈ ਉਹ ਇੰਨੀ ਸਰਦੀ ਘੱਟ ਲੱਗ। ਹੁਣ ਆਰਤੀ ਕਰ ਲੈ ਚਾ ਜੀ ਇੱਕ ਭਜਨ ਬੋਲ ਚ ਕੁਨੇ ਕੁਨੇ ਸੁਣਨਾ ਭਜਨ ਹੱਥ ਖੜਾ ਕਰੀ ਦੱਸੋ ਠੀਕ ਹੈ 5 ਮਿੰਟ ਭਜਨ ਗਾਈ ਉਹਨਾਂ ਮੈਂ ਜਲਦੀ
शास्त्री सेरी बांगड़िया वो भगवत दी कथा सुनाड़िया वो तेरे नाल परीता पाया ने हुन ता तू तोड़ निवाड़िया शास्त्री सेरी बालड़िया बड़ा चिर होया भागवत दी कथा सुनाए दे बड़ा चिर होया हुन तुसे स्टेज दे उपर बैठे दे आई आओ हुन एक बार सानू पुराने दिन याद आंदे ना साढ़े अखें च अथरू वगदे ते तुस पुराने दिन ही एक बारी भी याद नहीं करदे वो शास्त्री सेरी बालड़िया भगवत दी कथा सुनाड़िया Yeah.
ਆਤੀ ਹੈ। 2 ਮਿੰਟ ਦਾ ਸੰਕੀਰਤਨ ਬਸ। ਜੈ ਜੈ ਸ਼੍ਰੀ ਰਾਧੇ ਸ਼ਾਮ। ਕਈ ਦੇ ਇਹਾਂ ਹੱਥ ਕੀਤੇ ਜਾਂ ਆਸ਼ੀਰਵਾਦ ਦਿਆ ਦੇ ਹੁੰਦੇ ਨਾ, ਕੰਮ ਤੁਹਾਡੇ ਆਸ਼ੀਰਵਾਦ ਕਰਨਾ ਕਿ ਚਲਾ ਲੈ, ਇਹ ਗੱਲ ਸੱਚ ਹੈ। ਪਰ ਹੱਥ ਥੋੜੇ ਉੱਪਰ ਕਰੋ ਭਗਵਾਨ ਵਾਲੀ ਦਾ। ਦ੍ਰੋਪਦੀ ਨੇ ਉੱਪਰ ਕੀਤੇ, ਭਗਵਾਨ ਆਏ ਨੀ, ਦੌੜਦੇ ਆਏ। ਉਹ ਲੁੱਟ ਪੈ ਗਈ ਰਾਮ ਨਾਮ ਦੀ, ਲੁੱਟ ਲੈਣ ਗੇ ਨਸੀਬਾਂ ਵਾਲੇ। Oh,
आप सभी ने आना है, उन आरती कर लो, बाकी सत्संग रहता है। ओम जय जगदीश हरे, स्वामी जय जगदीश हरे। Thank you.
धर्म का प्राणियों में विश्व का भारत वर्ष सत्य सनातन धर्म विष्णु भगवान की महाशक्ति चंपा शास्त्री महाराज दाता देव भगवान की बाबा कैलक जी की जयकारा शेरा वाली दा जयकारा ज्योता वाली दा बोली हर हर महा। जरूरी सूचना दूध की बड़ी आवश्यकता इतने है जिंदे घर होया वो जरूर पा पा आधा आधा किलो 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 जरूर आ सारे ग्रां सुना देना